حضرات غازی عباس میرے امام تیار ہو گئے, میرے امام گھوڑے تے بیٹھنے اجازت لئی گھوڑے تے بیٹھے, حضرات گھوڑے نو کہندے نے چل گھوڑا تھوڑا جیا چلیا, میرے آقا امام حسین دی آواز آ گئی, عباس رک جاؤ, عباس رک جاؤ, سیدنا عباس دی سواری رک گئی, جی میرے امام آخیا میں تیرا چہرہ ویکھنا سی, جا جا چلا جا, حضرات میرے امام نے کو سواری نو حکم دیتا, سواری تھوڑی جی چلی, میرے آقا امام حسین نے عباس رک جاؤ, غازی عباس نے پیچھے آخیا جی حضور, آخیا میں تیرا چہرہ ویکھنا سی, جا عباس اللہ تیری خیر کرے تھوڑا جہا چلے, حضرات دی وقار جدو تھوڑا جہا چلے, میرے امام دی پھر آواز آ گئی, عباس رک جا, غازی عباس نے پھر پیچھے ویکھیا, جی میرے امام, میرے آقا امام حسین فرمان دے عباس میں تیرے چہرے دی زیارت پیا کرنا, غازی عباس تھلے آ گئے, آقا امام حسین دے قدماں چ ڈگ پے, آندے سونیا بھیجن تے دل نہیں جے کردا, میرے امام سینے لایا, سینے لا کے فرمان دے عباس مینوں ایک واری ویر کہہ کے بلا دے, جدن دا میرا حسن ویر گیا وے, مینوں کسے نے ویر نہیں آکھیا, عباس مینوں ویر کہہ کے بلا دے, غازی عباس رو کے کہندے نے آقا میری ماں کہندی سی میرے آ بچیاں جان جاندی ہے تے چلی جاوے, پر حسین نو اپنا پیر مننا ہی کدی ویر نہ آکھی, دنیا تے بھی مرید بن کے رہنا ہی, قیامت وچ وی مریداں وچ اٹھنا ہی, حضرات میرے امام نے اجازت دتی, غازی عباس گھوڑے تے سوار ہوئے, حضرات علی دا پتر ہے, علی دا خون ہے, ایک ہاتھ وچ علم ہے, ایک ہاتھ وچ تلوار ہے, غازی عباس سواری نو حضرات لگاما کھچیاں, سواری نے دوڑنا شروع کیتا, اوئے لوکو علی دا پتر میدان چ اتریا, ادھر لئی نہ گئے, جٹھیاں دے جٹھے کٹھے ہو گئے, کیرا پا لیا, میرے امام تلوار نہ لیں جپے کٹ دینے, جویں کوئی فصل کٹی جاندی ہے, علی دا پتر انج وار کردا جویں گاجر مولی کوئی کٹ داوے, علی دے پتر نے صفاں بچھا دتیاں, ایک ایک نو واسل جہنم کیتا, حضرات مشکیزا لیا تے نہرے فرات آگے, لوکو جدو نہرے فرات آئے میرے امام نے مشکیزہ بھریا, مشکیزہ بھر کے میرے امام نے چلو بھریا, پانی پین لگے, لوکو جدو پانی پین لگے خیال آیا, اے عباس سکینہ نے پانی نہیں پیتا, علی اصغر نے پانی نہیں پیتا, آقا حسین نے پانی نہیں پیتا, تو کیویں پین لگا, اینج کر کے پانی روڑ دیتا, سواری نو کہندے نے سواری پانی پی لے, سواری نے اینج کر کے آسمان ول ویکھیا, تے آسمان ول ویکھ کے کہندی ہے اے چھری نو طاقت دین والے اللہ, پتھراں دیاں بولیاں بلاون والے اللہ,
ਅੱਜ ਮੈਨੂੰ ਵੀ ਬੋਲਣ ਦੀ ਤਾਕਤ ਦੇ ਦੇ। ਅੱਲਾ ਤਾਕਤ ਦਿੱਤੀ ਸਵਾਰੀ ਬੋਲ ਕੇ ਆਉਂਦੀ ਹੈ ਮੇਰੇ ਅੱਬਾਸ ਮੈਂ ਵਫਾਦਾਰ ਹਾਂ। ਜੇ ਤੁਸੀਂ ਪਾਣੀ ਨਹੀਂ ਪੀਤਾ ਸਕੀਨਾ ਨਹੀਂ ਪੀਤਾ ਮੇਰੇ ਆਕਾ ਇਮਾਮੇ ਹੁਸੈਨ ਨਹੀਂ ਪੀਤਾ ਮੈਂ ਕਿਵੇਂ ਪੀ ਲਾਂ। ਹਜ਼ਰਾਤ ਮੇਰੇ ਆਕਾ ਇਬਾਸ ਇੰਜ ਮੁਸ਼ਕੀ ਦਾ ਕੰਧੇ ਤੇ ਲਟਕਾਇਆ ਮੇਰੇ ਆਕਾ ਇਬਾਸ ਇੰਜ ਸਵਾਰੀ ਤੇ ਬੈਠ ਗਏ। ਹਜ਼ਰਾਤ ਹੱਥ ਵਿੱਚ ਤਲਵਾਰ ਲੈ ਲਈ ਸੈਯਦਾ ਸਕੀਨਾ ਖੈਮੇ ਦੇ ਬਾਹਰ ਖਲੋ ਕੇ ਅੰਦਰ ਆਵਾਜ਼ ਪਈਆਂ ਦਿੰਦੀਆਂ ਨੇ ਹੋਏ ਬੱਚਿਓ ਮੇਰੇ ਚਾਚੂ ਪਾਣੀ ਲੈ ਕੇ ਆ ਰਹੇ ਜੇ ਰੋਣਾ ਬੰਦ ਕਰ ਦੋ। ਅਲੀ ਅਸਗਰ ਰੋਣਾ ਬੰਦ ਕਰ ਦੇ ਮੇਰੇ ਚਾਚੂ ਆ ਰਹੇ ਜੇ ਇੱਧਰ ਪਾਸ ਵਾਜਾਂ ਪੇ ਮਾਰ ਦੇ ਸਕੀਨਾ ਤੇਰਾ ਚਾਚੂ ਪਾਣੀ ਲੈ ਕੇ ਆ ਰਿਹਾ ਈ। ਹਜ਼ਰਾਤ ਇੱਧਰੋਂ ਇੱਕ ਲਾਈਨ ਦੀ ਆਵਾਜ਼ ਆਈ ਆਂਦਾ ਵੇ ਜਲਦੀ ਕਰੋ ਇਹਦੇ ਤੇ ਵਾਰ ਕਰੋ ਅਗਰ ਇਹ ਪਾਣੀ ਲੈ ਗਿਆ ਅਸੀਂ ਨਹੀਂ ਬਚਣਾ। ਹਜ਼ਰਾਤ ਸਾਰੇ ਲਾਈਨ ਇਕੱਠੇ ਹੋ ਗਏ ਮੇਰੇ ਆਗਾ ਅਸੀਂ ਅੱਬਾਸ ਨੂੰ ਘੇਰਾ ਪਾ ਲਿਆ। ਹਜ਼ਰਾਤ ਇੱਕ ਲਾਈਨ ਤਲਵਾਰ ਮਾਰੀ ਮੇਰੇ ਇਮਾਮ ਦਾ ਬਾਜ਼ੂ ਖਲਮ ਹੋ ਗਿਆ ਮੇਰੇ ਇਮਾਮ ਦੇ ਬਾਜ਼ੂ ਜਦੋਂ ਖਲਮ ਹੋਇਆ ਹਜ਼ਰਾਤ ਉੱਧਰ ਇੱਕ ਲਾਈਨ ਆਇਆ ਉਹਨੇ ਤਲਵਾਰ ਦਾ ਵਾਰ ਕੀਤਾ ਮੇਰੇ ਇਮਾਮ ਦਾ ਦੂਜਾ ਬਾਜ਼ੂ ਖਲਮ ਹੋ ਗਿਆ। ਮੇਰੇ ਇਮਾਮ ਨੇ ਮਸ਼ਕੀ ਦਾ ਆਪਣੇ ਮੁਬਾਰਕ ਦੰਦਾਂ ਵਿੱਚ ਲੈ ਲਿਆ ਤਲਵਾਰ ਡਿੱਗ ਪਈ ਅਲਮ ਡਿੱਗ ਪਿਆ। ਉੱਧਰ ਸਕੀਨਾ ਰੋ ਕੇ ਆਉਂਦੀ ਅਸਗਰ ਜਿੰਨਾ ਰੋਣਾ ਹੀ ਰੋ ਲੈ ਹੁਣ ਮੇਰੇ ਚਾਚੂ ਨੇ ਨਹੀਂ ਆਉਣਾ ਹੁਣ ਮੇਰੇ ਚਾਚੂ ਨੇ ਨਹੀਂ ਆਉਣਾ। ਇੱਧਰ ਅੱਬਾਸ ਸਵਾਰੀ ਨੂੰ ਕਹਿੰਦੇ ਨੇ ਸਵਾਰੀ ਹੈ ਜਲਦੀ ਦੌੜ ਜਲਦੀ ਦੌੜ। ਮੈਂ ਸੈਯਦਾ ਸਕੀਨਾ ਨਾਲ ਵਾਅਦਾ ਕੀਤਾ ਮੈਂ ਪਾਣੀ ਲੈ ਕੇ ਜਾਣਾ। ਹਜ਼ਰਾਤ ਉੱਧਰ ਮੇਰੇ ਆਗਾ ਇਮਾਮ ਹੁਸੈਨ ਫਿਰ ਰੋਂਦੇ ਨੇ ਇੱਧਰ ਮੇਰੇ ਇਮਾਮ ਦੇ ਬਾਜ਼ੂ ਖਲਵੋ ਗਏ। ਹਜ਼ਰਾਤ ਇੱਕ ਲਾਈਨ ਆਇਆ ਉਹਨੇ ਆ ਕੇ ਤੀਰ ਮਾਰਿਆ ਸਿੱਧਾ ਤੀਰ ਮਸ਼ਕੀ ਦੇ ਵਿੱਚ ਵੱਜ ਗਏ ਮੇਰੇ ਇਮਾਮ ਦੇ ਸੀਨੇ ਵਿੱਚ ਲੱਗਾ ਪਾਣੀ ਰੁੜ ਗਿਆ ਖੂਨ ਨਿਕਲਣਾ ਸ਼ੁਰੂ ਹੋ ਗਿਆ। ਆਕਾ ਇਮਾਮ ਹੁਸੈਨ ਨੇ ਕਮਰ ਤੇ ਹੱਥ ਰੱਖ ਲਿਆ ਸੈਯਦਾ ਸਕੀਨਾ ਜ਼ਮੀਨ ਤੇ ਡਿੱਗ ਪਈਆਂ। ਇਧਰੋਂ ਅੱਬਾਸ ਕਹਿੰਦੇ ਨੇ ਸਵਾਰੀ ਹੈ ਹੁਣ ਨਾ ਜਾਵੀ ਨੀ ਸਕੀਨਾ ਮੈਨੂੰ ਮਾਫ ਕਰ ਦਈ ਤੇਰਾ ਚਾਚੂ ਵਾਦਾ ਵਫਾ ਨਹੀਂ ਕਰ ਸਕਿਆ। ਹਜ਼ਰਾਤ ਲਾਈਨਾਂ ਨੇ ਤੀਰਾਂ ਦੀ ਬਾਰਿਸ਼ ਕਰ ਦਿੱਤੀ। ਹਜ਼ਰਾਤ 360 ਮੇਰੇ ਇਮਾਮ ਦੇ ਸੀਨੇ ਤੇ ਤੀਰ ਲੱਗੇ। ਹਜ਼ਰਾਤ ਜਦੋਂ ਤੀਰ 360 ਲੱਗੇ ਮੇਰੇ ਇਮਾਮ ਸਵਾਰੀ ਤੋਂ ਥੱਲੇ ਆਉਣ ਲੱਗੇ ਆਵਾਜ਼ ਮਾਰ ਕੇ ਕਹਿੰਦੇ ਨੇ ਐ ਮੇਰੇ ਵੀਰ ਹੁਸੈਨ ਜ਼ਰਾ ਜਲਦੀ ਆਇਆ ਜੇ
ਜੇ ਆਪਣੇ ਵੀਰ ਨੂੰ ਚੁੱਕ ਲਿਆ ਜੇ ਇੱਧਰ ਮੇਰੇ ਆਖਾ ਇਮਾਮੇ ਹੁਸੈਨ ਕਮਰ ਤੇ ਹੱਥ ਰੱਖਿਆ ਮੇਰੇ ਇਮਾਮੇ ਹੁਸੈਨ ਦੀਆਂ ਦੌੜਾਂ ਲੱਗ ਗਈਆਂ ਲੋਕੋ ਕੀ ਮੰਜ਼ਰ ਹੋਵੇਗਾ ਜਦੋਂ ਵੀਰ ਵੀਰ ਦਾ ਲਾਸ਼ਾ ਚੁੱਕਦਾ ਹੋਵੇਗਾ ਉਹ ਕੀ ਮੰਜ਼ਰ ਹੋਵੇਗਾ ਅੱਲਾ ਦੀ ਕਸਮੇ ਮੈਂ ਕਿਹੜਾ ਦਰਦ ਬਿਆਨ ਕਰਾਂ ਮੇਰੇ ਆਕਾ ਇਮਾਮੇ ਹੁਸੈਨ ਦੌੜ ਕੇ ਆਏ ਹਜ਼ਰਾਤ ਮੇਰੇ ਇਮਾਮੇ ਹੁਸੈਨ ਨੇ ਗਾਜ਼ੀ ਅਬਾਸ ਨੂੰ ਆਪਣੇ ਕਲਾਵੇ ਵਿੱਚ ਲਿਆ ਗਾਜ਼ੀ ਅਬਾਸ ਦੀਆਂ ਅੱਖਾਂ ਦੇ ਤੀਰ ਲੱਗੇ ਨੇ ਅਬਾਸ ਰੋ ਕੇ ਆਉਂਦੇ ਨੇ ਆਕਾ ਮੇਰੀਆਂ ਅੱਖਾਂ ਸਾਫ ਕਰਿਓ ਮੈਂ ਜਾਂਦੀ ਵਾਰੀ ਤੁਹਾਡਾ ਦੀਦਾਰ ਕਰ ਲਾ ਮੈਂ ਜਾਂਦੀ ਵਾਰੀ ਤੁਹਾਡਾ ਦੀਦਾਰ ਕਰ ਲਾ ਹਜ਼ਰਾਤ ਮੇਰੇ ਇਮਾਮੇ ਹੁਸੈਨ ਅੱਖਾਂ ਸਾਫ ਕੀਤੀਆਂ ਗਾਜ਼ੀ ਅਬਾਸ ਨੇ ਇੰਜ ਕਰਕੇ ਮੇਰੇ ਇਮਾਮ ਦੀ ਜ਼ਿਆਰਤ ਕੀਤੀ ਤੇ ਇੱਕ ਹਿਚਕੀ ਲਈ ਰੂਹ ਪਰਵਾਜ਼ ਕਰ ਗਈ ਮੀਆਂ ਸਾਹਿਬ ਫਰਮਾਉਂਦੇ ਨੇ ਭਾਈ ਪਾਈਆਂ ਦੇ ਵਈ ਦਰਦੀ ਹੋਦੇ ਪਈ ਪਈਆਂ ਦੀਆਂ ਬਾਵਾਂ ਬਾਪ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ ਮੀਆਂ ਸਾਹਿਬ ਫਰਮਾਉਂਦੇ ਲੈ ਓ ਯਾਰ ਇਹ ਹਵਾਲੇ ਰੱਬ ਦੇ ਤੇ ਮਿਲਣ ਚਾਰ ਦਿਨਾਂ ਦੇ ਤੇ ਉਸ ਦਿਨ ਈਦ ਮੁਬਾਰਕ ਹੋ ਸੀ ਤੇ ਜਿਸ ਦਿਨ ਫੇਰ ਮਿਲਾ ਹਜ਼ਰਤ ਗਾਜ਼ੀ ਅਬਾਸ ਅਲਮਦਾਰ ਇਹ ਉਹ ਸ਼ੇਰ ਜਿਹੜਾ ਅਲੀ ਦਾ ਪੁੱਤਰ ਤੇ ਫਾਤਿਮਾ ਦਾ ਬੇਟਾ ਜਿਨ੍ਹਾਂ ਨੂੰ ਲਕਬ ਹਜ਼ਰਤ ਅਲੀ ਨੇ ਅਤਾ ਫਰਮਾਇਆ ਉਮੁਲ ਬਨੀਨ ਜਦੋਂ ਸੈਯਦਾ ਜ਼ਾਰਾ ਪਾਕ ਦੀ ਜ਼ਾਰੀ ਤੌਰ ਦੇ ਉੱਤੇ ਪਰਦਾ ਫਰਮਾ ਗਈਆਂ ਮਿਸਾਲ ਹੋ ਗਿਆ ਉਸ ਤੋਂ ਬਾਅਦ ਹਜ਼ਰਤ ਅਲੀ ਪਾਕ ਨੇ ਜਿਸ ਔਰਤ ਦੇ ਨਾਲ ਸ਼ਾਦੀ ਕੀਤੀ ਉਹਨਾਂ ਦਾ ਨਾਂ ਸੀ ਫਾਤਿਮਾ ਤੇ ਇੱਕ ਦਿਨ ਹਜ਼ਰਤ ਫਾਤਿਮਾ ਫਰਮਾਨ ਲੱਗੀਆਂ ਕਿ ਅਲੀ ਮੈਨੂੰ ਹਯਾ ਆਉਂਦੀ ਹੈ ਕਿ ਸੈਯਦਾ ਜ਼ਾਹਰਾ ਪਾਕ ਦਾ ਨਾਮ ਵੀ ਫਾਤਿਮਾ ਤੇ ਮੇਰਾ ਨਾਮ ਵੀ ਫਾਤਿਮਾ ਮੈਂ ਤੇ ਨੌਕਰੀ ਨੌਕਰਾਨੀ ਮੰਨ ਕੇ ਆਈ ਹਾਂ ਤੇ ਤੁਸੀਂ ਮੇਰਾ ਨਾਮ ਕੋਈ ਹੋਰ ਨਹੀਂ ਰੱਖਦੇ ਤੇ ਅਲੀ ਪਾਕ ਨੇ ਫਿਰ ਲਕਬ ਅਤਾ ਫਰਮਾਇਆ ਉਮੁਲ ਬਨੀਨ ਉਮੁਲ ਬਨੀਨ ਬੇਟਿਆਂ ਵਾਲੀ ਮਾਂ ਉਮੁਲ ਬਨੀਨ ਦੇ ਜਿਹੜਾ ਪੁੱਤਰ ਹੋਇਆ ਉਸ ਪੁੱਤਰ ਦਾ ਨਾਂ ਸੀ ਗਾਜ਼ੀ ਅਬਾਸ ਹਜ਼ਰਤ ਅਲੀ ਪਾਕ ਨੇ ਤਰਬੀਅਤ ਕੀਤੀ ਪਰਵਰਿਸ਼ ਕੀਤੀ
ਹਜ਼ਰਤ ਅਲੀ ਪਾਕ ਨੇ ਗਾਜ਼ੀ ਅਬਾਸ ਨੂੰ ਬਹੁਤ ਸਾਰੇ ਅਲੂਮ ਦੇ ਨਾਲ ਆਪ ਨੂੰ ਨਵਾਜ਼ਿਆ ਔਰ ਸਿਖਾਇਆ ਔਰ ਤਰਬੀਅਤ ਕੀਤੀ। ਹਜ਼ਰਤ ਗਾਜ਼ੀ ਅਬਾਸ ਉਹ ਬੱਬਰ ਸ਼ੇਰ ਦਾ ਨਾਂ ਹੈ ਕਿ ਮੈਂ ਕਿਤਾਬਾਂ ਅੰਦਰ ਪੜ੍ਹਿਆ ਕਿ ਆਪ ਜਦੋਂ ਘੋੜੇ 'ਤੇ ਬੈਠਦੇ ਸਨ ਤਾਂ ਆਪ ਇਤਨੇ ਦਰਾਜ਼ ਕੱਦ ਵਾਲੇ ਸਨ ਕਿ ਆਪ ਦੇ ਪਾਉਂ ਮੁਬਾਰਕ ਜ਼ਮੀਨ 'ਤੇ ਲੱਗਦੇ ਸਨ। ਹਜ਼ਰਤ ਗਾਜ਼ੀ ਅਬਾਸ ਕਦੀ ਆਕਾ ਇਮਾਮੇ ਹੁਸੈਨ ਨੂੰ ਵੀਰ ਨਹੀਂ ਸੀ ਆਖਿਆ। ਆਪ ਫਰਮਾਉਂਦੇ ਸਨ ਮੇਰੀ ਮਾਂ ਨੇ ਆਖਿਆ ਸੀ ਕਿ ਪੁੱਤਰਾ ਐਂ ਨਾ ਸਮਝੀ ਕਿ ਮੈਂ ਅਲੀ ਦੀ ਬੀਵੀ ਹਾਂ ਅਤੇ ਹੁਸੈਨ ਫਿਰ ਮੇਰਾ ਵੀਰ ਲੱਗਾ। ਆਖਿਆ ਨਾ, ਜਦੋਂ ਵੀ ਹੁਸੈਨ ਨੂੰ ਬੁਲਾਉਣਾ ਹੀ ਤਾਂ ਮੁਰਸ਼ਦ ਕਰਕੇ ਪੀਰ ਕਰਕੇ ਬੁਲਾਉਣਾ ਹੀ। ਯਾਦ ਰੱਖੀ ਹੁਸੈਨ ਇੱਥੇ ਵੀ ਤੇਰਾ ਪੀਰ ਹੈ, ਕਿਆਮਤ ਵਾਲੇ ਦਿਨ ਵੀ ਤੇਰਾ ਪੀਰ ਹੈ, ਔਰ ਮੁਰੀਦਾਂ ਵਿੱਚ ਇੱਥੇ ਵੀ ਰਹਿਣਾ ਹੀ ਅਤੇ ਮੁਰੀਦਾਂ ਵਿੱਚ ਕਿਆਮਤ ਵਾਲੇ ਦਿਨ ਵੀ ਉੱਠਣਾ ਹੀ। ਐਸਾ ਗਾਜ਼ੀ ਅਬਾਸ, ਐਸੀ ਮਾਂ ਜਿਸਨੇ ਤਰਬੀਅਤ ਪੁੱਤਰ ਦੀ ਇੰਜ ਦੀ ਕੀਤੀ ਹੈ ਔਰ ਜਿਸਨੇ ਘਰੋਂ ਦੱਸ ਦਿੱਤਾ, ਉਸ ਮਾਂ ਦੀ ਅਜ਼ਮਤ ਨੂੰ ਸਲਾਮ ਹੈ ਜਿਸਨੇ ਦੱਸ ਦਿੱਤਾ ਕਿ ਨਬੀ ਦੀ ਆਲ ਦਾ, ਨਬੀ ਦੀ ਆਲੇ ਬੈਤ ਦਾ ਮਕਾਮ ਔਰ ਸ਼ਾਨ ਕੀ। ਹਜ਼ਰਾਤ, ਇਤਨਾ ਵਕਤ ਨਹੀਂ ਮੈਂ ਮੈਦਾਨੀ ਕਰਬਲਾ ਦੇ ਅੰਦਰ ਲੈ ਚੱਲਾਂ। ਜਦੋਂ ਮੈਦਾਨੀ ਕਰਬਲਾ ਦੇ ਅੰਦਰ ਵਾਰੋ ਵਾਰੀ ਸਾਰੇ ਜਾ ਰਹੇ, ਮੇਰੇ ਗਾਜ਼ੀ ਅਬਾਸ ਨੇ ਇੱਕ ਖੈਮੇ 'ਚ ਵੇਖਿਆ ਅਤੇ ਛੋਟੇ ਛੋਟੇ ਬੱਚੇ ਖੈਮੇ ਦੇ ਅੰਦਰ ਬੈਠੇ ਅਤੇ ਸਈਏ ਦਾ ਸਕੀਨਾ ਆਪ ਉਹਨਾਂ ਬੱਚਿਆਂ ਦੇ ਕੋਲ ਬੈਠੀਆਂ ਅਤੇ ਬੱਚੇ ਸਈਏ ਦਾ ਸਕੀਨਾ ਨੂੰ ਅਰਜ਼ ਕਰਨ ਕਿ ਸਕੀਨਾ ਪਿਆਸ ਲੱਗੀ ਹੈ ਅਤੇ ਆਪਣੇ ਬਾਬੇ ਨੂੰ ਕਹਿ ਕੇ ਤੁਸੀਂ ਪਾਣੀ ਨਹੀਂ ਮੰਗਾ ਦਿੰਦੇ, ਤੁਸੀਂ ਪਾਣੀ ਨਹੀਂ ਮੰਗਾ ਦਿੰਦੀਆਂ। ਅਤੇ ਸਈਏ ਦਾ ਸਕੀਨਾ ਫਰਮਾਉਂਦੀਆਂ ਨੇ ਮੈਂ ਕਿਵੇਂ ਪਾਣੀ ਮੰਗਾਵਾਂ, ਮੇਰੇ ਬਾਬਾ ਅੱਗੇ ਪਰੇਸ਼ਾਨ ਨੇ, ਮੈਂ ਕਿਹੜੇ ਮੂੰਹ ਨਾਲ ਜਾ ਕੇ ਆਖਾਂ ਕਿ ਬਾਬਾ ਸਾਨੂੰ ਪਾਣੀ ਦੀ ਜ਼ਰੂਰਤ ਹੈ, ਸਾਨੂੰ ਪਾਣੀ ਚਾਹੀਦਾ। ਜਦੋਂ ਸਈਏ ਦਾ ਸਕੀਨਾ ਨੇ ਇੰਨੀਆਂ ਗੱਲਾਂ ਕੀਤੀਆਂ ਨਾ ਅਤੇ ਆਕਾ ਇਮਾਮੇ ਅਬਾਸ ਅਲਮਦਾਰ ਆਪ ਸਮਾਤ ਕਰ ਰਹੇ ਨੇ ਸਈਏ ਦਾ ਸਕੀਨਾ ਦੀਆਂ ਗੱਲਾਂ ਨੂੰ ਅਤੇ ਛੋਟੇ ਛੋਟੇ ਬੱਚੇ ਰੋਣਾ ਸ਼ੁਰੂ ਕਰ ਦਿੱਤਾ। ਅਤੇ ਸਈਏ ਦਾ ਸਕੀਨਾ ਫਰਮਾਉਂਦੀਆਂ ਨੇ ਤੁਸੀਂ ਰੋਵੋ ਨਾ, ਬਾਬਾ ਕੋਲ ਤਾਂ ਮੈਂ ਇੰਜ ਨਹੀਂ ਜਾਣਾ ਪਰ ਮੇਰਾ ਚਾਚੂ ਗਾਜ਼ੀ ਅਬਾਸ ਨਾਲ ਬੜਾ ਪਿਆਰ ਹੈ, ਮੇਰਾ ਗਾਜ਼ੀ ਅਬਾਸ ਚਾਚੂ ਜਾਨ ਨਾਲ ਬੜਾ ਪਿਆਰ ਹੈ, ਮੈਂ ਚਾਚੂ ਕੋਲ ਜਾਂਦੀ ਹਾਂ ਅਤੇ ਜਾ ਕੇ ਆਖਾਂਗੀ ਚਾਚੂ ਸਾਨੂੰ ਪਾਣੀ ਦੀ ਜ਼ਰੂਰਤ, ਸਾਨੂੰ ਪਾਣੀ ਨਹੀਂ ਪਿਆ ਦਿੰਦੇ। ਹਜ਼ਰਾਤ, ਸਈਦ ਸਕੀਨਾ ਜਦੋਂ ਖੈਮੇ 'ਚੋਂ ਬਾਹਰ ਨਿਕਲੀਆਂ ਅਤੇ ਵੇਖਿਆ ਕਿ ਹਜ਼ਰਤ ਗਾਜ਼ੀ ਅਬਾਸ ਖੈਮੇ ਦੇ ਬਾਹਰ ਖਲੋਤੇ ਨੇ, ਖੈਮੇ ਦੇ ਬਾਹਰ ਖੜ੍ਹੇ ਨੇ, ਅਤੇ ਹਜ਼ਰਤ ਗਾਜ਼ੀ ਅਬਾਸ ਰੋਣਾ ਸ਼ੁਰੂ ਕਰ ਦਿੱਤਾ। ਸਈਦ ਸਕੀਨਾ ਨੂੰ ਇੰਝ ਕਰਕੇ ਗਲੇ ਨਾਲ ਲਾਇਆ ਅਤੇ ਰੋਕ ਕੇ ਫਰਮਾਨ ਲੱਗੇ ਸਕੀਨਾ ਬੇਟੀ ਕੀ ਗੱਲ ਹੈ? ਆਖਿਆ ਚਾਚੂ ਜੀ ਮੇਰੇ ਅਲੀ ਅਸਗਰ ਦੇ ਜ਼ੁਬਾਨ ਖੁਸ਼ਕ ਹੋ ਗਈ ਹੈ ਅਤੇ ਅਲੀ ਅਸਗਰ ਪਾਣੀ ਦੀ ਵਜ੍ਹਾ ਤੋਂ ਰੋ ਰਹੇ ਅਤੇ ਮੇਰੇ ਕੋਲ ਰੋਣਾ ਬਰਦਾਸ਼ਤ ਨਹੀਂ ਹੋ ਰਿਹਾ ਅਤੇ ਖੈਮੇ ਦੇ ਦੂਜੇ ਬੱਚੇ ਵੀ ਰੋ ਰਹੇ ਨੇ ਅਤੇ ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਚਾਚੂ ਜੀ ਕਿਆ ਮੇਰਾ ਨਾਨਾ ਹੋਜ਼ੇ ਕੋਸਰ ਦਾ ਵਾਰਸ ਨਹੀਂ? ਹਜ਼ਰਤ ਗਾਜ਼ੀ ਅਬਾਸ ਨੇ ਨਾ ਸੀਨੇ ਨਾਲ ਲਾਇਆ ਅਤੇ ਸੀਨੇ ਨਾਲ ਲਾ ਕੇ ਫਰਮਾਉਂਦੇ ਬੇਟੀ ਕਿਉਂ ਨਹੀਂ, ਸਾਡਾ ਹੀ ਨਾਨਾ ਹੈ,
ਉਹ ਤੇਰਾ ਹੀ ਨਾਨਾ ਜਿਹੜਾ ਖੋਜੇ ਕੋਸਰ ਦਾ ਵਾਰਸ ਹੈ। ਤੇ ਆਖਿਆ ਫਿਰ ਚਾਚੋ ਸਾਨੂੰ ਪਾਣੀ ਦੀ ਜ਼ਰੂਰਤ, ਪਿਆਸ ਲੱਗੀ ਹੈ, ਜ਼ੁਬਾਨਾਂ ਖੁਸ਼ਕ ਹੋ ਗਈਆਂ ਨੇ, ਚਾਚੋ ਸਾਨੂੰ ਪਾਣੀ ਨਹੀਂ ਲਿਆ ਦਿੰਦੇ। ਤੇ ਜਦੋਂ ਇੰਨੀ ਗੱਲ ਕੀਤੀ ਨਾ ਤੇ ਸੈਯਦਨਾ ਗਾਜ਼ੀ ਅੱਬਾਸ ਫਰਮਾਨ ਲੱਗੇ, ਬੇਟੀ ਮੈਂ ਤੇ ਚਲਾ ਜਾਵਾਂ, ਤੇਰੇ ਬਾਬਾ ਮੈਨੂੰ ਇਜਾਜ਼ਤ ਨਹੀਂ ਦਿੰਦੇ। ਤੇ ਸੈਯਦਾ ਸਕੀਨਾ ਫਰਮਾਉਂਦੀਆਂ, ਚਾਚੋ ਤੁਸੀਂ ਇੰਝ ਕਰੋ ਨਾ, ਮੈਨੂੰ ਚਾਦਰ ਦੀ ਬੁੱਕਲ 'ਚ ਲੁਕਾ ਲਵੋ, ਤੇ ਜਦੋਂ ਮੇਰੇ ਬਾਬਾ ਦੇ ਖੈਮੇ ਕੋਲ ਜਾਵੋਗੇ ਨਾ, ਤੇ ਜਾ ਕੇ ਬੁੱਕਲ ਖੋਲਿਓ ਤੇ ਬਾਬਾ ਨੂੰ ਮੈਂ ਆਪ ਮਨਾ ਲਵਾਂਗੀ। ਤੁਸੀਂ ਵੀ ਸੱਜਣੋ ਧੀਆਂ ਵਾਲੇ ਹੋ, ਮੈਂ ਵੀ ਧੀਆਂ ਵਾਲਾ ਵਾਂ। ਜਦੋਂ ਵੀ ਬੇਟੀਆਂ ਕੋਈ ਨਿੱਕੇ ਨਿੱਕੇ ਹੱਥ ਜੋੜਦੀਆਂ ਜਾਂ ਰੋ ਕੇ ਕੋਈ ਗੁਜ਼ਾਰਿਸ਼ ਕਰਦੀਆਂ ਨਾ, ਤੇ ਬਾਪ ਦਾ ਕਲੇਜਾ ਫਟ ਜਾਂਦਾ ਤੇ ਬਾਪ ਕਹਿੰਦਾ ਮੇਰਾ ਕੋਠਾ ਵਿਕਦਾ ਤੇ ਵਿਕ ਜਾਵੇ, ਉਹ ਮੇਰੀ ਜਾਨ ਚਾਹੁੰਦੀ ਹੈ ਤੇ ਚਲੀ ਜਾਵੇ, ਪਰ ਮੇਰੀ ਬੱਚੀ ਦੀ ਆਰਜ਼ੂ ਪੂਰੀ ਹੋ ਜਾਵੇ। ਜਿਨ੍ਹਾਂ ਨੇ ਆਪਣੀਆਂ ਬੱਚੀਆਂ ਦੀ ਸ਼ਾਦੀ ਕੀਤੀ ਉਹਨਾਂ ਨੂੰ ਪੁੱਛੋ, ਕਿਆ ਬਾਪ ਦਾ ਦਿਲ ਨਹੀਂ ਕਰਦਾ ਕਿ ਮੈਂ ਸਾਰਾ ਕੁਝ ਵੇਚ ਕੇ ਬੱਚੀ ਨੂੰ ਜਹੇਜ਼ ਵਿੱਚ ਦੇ ਦੇਵਾਂ, ਕੋਈ ਮੇਰੀ ਬੱਚੀ ਨੂੰ ਮਿਹਣਾ ਨਾ ਮਾਰੇ, ਕੋਈ ਮੇਰੀ ਬੱਚੀ ਨੂੰ ਗੱਲ ਨਾ ਕਰੇ, ਉਹ ਸਦਕੇ ਜਾਵਾਂ ਉਸ ਬੱਚੀ ਤੋਂ, ਤੇ ਸਦਕੇ ਜਾਵਾਂ ਉਸ ਚਾਚੂ ਤੋਂ, ਤੇ ਸਦਕੇ ਜਾਵਾਂ ਉਸ ਬੱਚੀ ਦੇ ਬਾਪ ਤੋਂ ਜਿਹਨਾਂ ਸਬਰ ਦੀ ਇੰਤਹਾ ਕਰ ਦਿੱਤੀ ਹੈ ਯਾਰ, ਜਿਹਨਾਂ ਸਬਰ ਦੀ ਇੰਤਹਾ ਕਰ ਦਿੱਤੀ। ਹਜ਼ਰਾਤ ਮੇਰੇ ਗਾਜ਼ੀ ਅੱਬਾਸ ਨੇ ਸੈਯਦਾ ਸਕੀਨਾ ਨੂੰ ਚੁੱਕਿਆ ਤੇ ਇੰਜ ਕਰਕੇ ਨਾ ਚਾਦਰ ਦੀ ਬੁੱਕਲ ਮਾਰ ਗਈ ਤੇ ਆਕਾ ਇਮਾਮੇ ਹੁਸੈਨ ਦੇ ਖੇਮੇ ਵੱਲ ਨੂੰ ਟੁਰ ਪਏ। ਅੱਜ ਰਾਤ ਨੀਵਾਕਾਰ ਮੇਰੇ ਆਕਾ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਦੀਵਾਨਿਓ, ਮੇਰੇ ਆਕਾ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੇ ਦੀਵਾਨਿਓ, ਅੱਜ ਰਾਤ ਗਾਜ਼ੀ ਅੱਬਾਸ ਨੇ ਸੈਯਦਾ ਸਕੀਨਾ ਨੂੰ ਚੁੱਕਿਆ, ਅੱਜ ਰਾਤ ਬੁੱਕਲ ਮਾਰ ਲਈ, ਅੱਜ ਰਾਤ ਸੈਯਦਾ ਸਕੀਨਾ ਨੂੰ ਇੰਜ ਕਰਕੇ ਹਜ਼ਰਾਤ ਬੁੱਕਲ 'ਚ ਲੈ ਕੇ ਅਜ਼ਾਬ ਆਕਾ ਇਮਾਮੇ ਹੁਸੈਨ ਦੀ ਖੈਮੇ ਵਿੱਚ ਲੈ ਚੱਲੇ। ਗਾਜ਼ੀ ਅੱਬਾਸ ਚਲਦਿਆਂ ਚਲਦਿਆਂ ਆਕਾ ਇਮਾਮੇ ਹੁਸੈਨ ਦੇ ਖੈਮੇ ਵਿੱਚ ਆਏ, ਹਜ਼ਰਾਤ ਖੈਮੇ ਤੋਂ ਕੱਪੜਾ ਚੁੱਕਿਆ, ਆਕਾ ਇਮਾਮੇ ਹੁਸੈਨ ਨੇ ਵੇਖਿਆ ਅੱਬਾਸ ਆਇਆ, ਅੱਬਾਸ ਕਿਵੇਂ ਆਇਆ? ਗਾਜ਼ੀ ਅੱਬਾਸ ਕਹਿਣ ਲੱਗੇ ਹਜ਼ੂਰ ਮੈਂ ਇਕੱਲਾ ਨਹੀਂ ਆਇਆ, ਨਾਲ ਕਿਸੇ ਨੂੰ ਲੈਣ ਆਇਆ ਵਾਂ, ਕਿਸੇ ਨੂੰ ਲੈ ਕੇ ਆਇਆ ਵਾਂ। ਹਜ਼ਰਾਤ ਮੇਰੇ ਆਕਾ ਇਮਾਮੇ ਹੁਸੈਨ ਫਰਮਾਉਂਦੇ ਨੇ ਅੱਬਾਸ ਕਿਨੂੰ ਲੈ ਕੇ ਆਇਆ? ਗਾਜ਼ੀ ਅੱਬਾਸ ਨੇ ਅੰਜ ਕਰਕੇ ਚਾਦਰ ਖੋਲੀ, ਓਏ ਲੋਕੋ ਸੁਣ ਲਓ, ਜਦੋਂ ਮੇਰੇ ਇਮਾਮ ਨੇ ਬੁੱਕਲ ਖੋਲੀ ਹੈ, ਸੈਯਦਾ ਸਕੀਨਾ ਬੁੱਕਲ 'ਚ ਰੋ ਰਹੀਆਂ, ਇੰਜ ਕਰਕੇ ਨਿੱਕੇ ਨਿੱਕੇ ਹੱਥ ਬਣ ਕੇ ਆਉਂਦੀਆਂ, ਬਾਬਾ ਅੱਜ ਮੈਂ ਚਾਚੂ ਨੂੰ ਲੈ ਕੇ ਆਈ ਹਾਂ। ਬਾਬਾ ਅਲੀ ਅਸਗਰ ਪਿਆਸ ਨਾਲ ਜ਼ੁਬਾਨ ਖੁਸ਼ਕ ਹੋ ਗਈ ਹੈ, ਛੋਟੇ ਛੋਟੇ ਬੱਚੇ ਰੋ ਰਹੇ ਨੇ, ਬਾਬਾ ਮੇਰੇ ਚਾਚੂ ਨੂੰ ਇਜਾਜ਼ਤ ਦੇ ਦਿਓ, ਬਾਬਾ ਸਾਡੇ ਵਾਸਤੇ ਪਾਣੀ ਲੈ ਕੇ ਆ ਜਾਣ। ਮੇਰੇ ਆਕਾ ਇਮਾਮੇ ਹੁਸੈਨ ਫਰਮਾਉਂਦੇ ਨੇ ਸਕੀਨਾ ਜੋ ਮੈਂ ਜਾਣਨਾ ਤੂੰ ਨਹੀਂ ਜਾਣਦੀ, ਜੇ ਸਕੀਨਾ ਮੈਨੂੰ ਪਤਾ ਮੇਰੇ ਅੱਬਾਸ ਨੇ ਜਾਣਾ ਫਿਰ ਮੁੜ ਕੇ ਵਾਪਸ ਨਹੀਂ ਆਉਣਾ। ਗਾਜ਼ੀ ਅੱਬਾਸ ਨੇ ਸੈਯਦਾ ਸਕੀਨਾ ਨੂੰ ਨੀਚੇ ਉਤਾਰਿਆ ਤੇ ਆਕਾ ਇਮਾਮੇ ਹੁਸੈਨ ਦੇ ਕਦਮਾਂ ਵਿੱਚ ਡਿੱਗ ਪਏ, ਉਹਨੇ ਸੋਹਣਿਆ ਮੈਨੂੰ ਇਜਾਜ਼ਤ ਦੇ
ਦੋ ਸੋਹਣਿਆ ਮੈਨੂੰ ਜਾਣ ਦੋ ਸਕੀਨਾਂ ਦੀ ਪਿਆਸ ਵੇਖੀ ਨਹੀਂ ਜਾਂਦੀ ਅਲੀ ਅਸਗਰ ਦੀ ਜ਼ੁਬਾਨ ਖੁਸ਼ਕ ਵੇਖੀ ਨਹੀਂ ਜਾਂਦੀ ਅਲੀ ਅਕਬਰ ਦੀ ਮੇਰੇ ਕੋਲ ਨਹੀਂ ਵੇਖੀ ਜਾਂਦੀ ਹਜ਼ਰਾਤਾਂ ਕਈ ਮਾਮੇ ਹੁਸੈਨ ਫਰਮਾਉਂਦੇ ਨੇ ਅੱਬਾਸ ਮੈਂ ਕਿਵੇਂ ਜਾਣ ਦੇਵਾਂ ਮੇਰੇ ਕੋਲ ਹੋਰ ਇਜਾਜ਼ਤ ਨਾ ਮੰਗੀ ਮੇਰੇ ਕੋਲ ਜਾਣ ਦੀਆਂ ਗੱਲਾਂ ਨਾ ਕਰੀ ਮੈਂ ਜਾਣ ਦੀ ਇਜਾਜ਼ਤ ਨਹੀਂ ਉਹ ਦੇਣੀ ਗਾਜ਼ੀ ਅੱਬਾਸ ਨੇ ਅੱਜ ਕਰਕੇ ਹੱਥ ਬਣ ਲਏ ਅਰਜ ਕੀਤੀ ਸੋਹਣਿਆ ਕੱਲ ਕਿਆਮਤ ਦਾ ਦਿਹਾੜਾ ਹੋਵੇਗਾ ਅਲੀ ਅਕਬਰ ਆਪਣੇ ਸੀਨੇ ਦੇ ਤੀਰ ਵਖਾ ਲਵੇਗਾ ਅਲੀ ਅਸਗਰ ਆਪਣੇ ਫਲਕ ਦੇ ਤੀਰ ਵਖਾ ਲਵੇਗਾ ਮੇਰੇ ਆਖੋ ਮੈਂ ਕੀ ਮੂੰਹ ਵਖਾਵਾਂਗਾ ਜਦੋਂ ਮੇਰੀ ਸਰਕਾਰ ਕਹਿਣਗੇ ਜਦੋਂ ਮੇਰੇ ਬਾਬਾ ਅਲੀ ਕਹਿਣਗੇ ਓਏ ਅਲੀ ਅਕਬਰ ਵੀ ਗਿਆ ਅਲੀ ਅਸਗਰ ਵੀ ਗਿਆ ਅੱਬਾਸ ਤੂੰ ਮੇਰੇ ਹੁਸੈਨ ਵਾਸਤੇ ਕੀ ਕੀਤਾ ਏ ਹਜ਼ਰਾਤ ਮੇਰੇ ਆਕਾ ਇਮਾਮੇ ਹੁਸੈਨ ਰੋਣਾ ਸ਼ੁਰੂ ਹੋ ਗਏ ਅੱਬਾਸ ਮੈਂ ਕਿਵੇਂ ਜਾਣ ਦੇਵਾਂ ਤੂੰ ਮੇਰੀ ਫੌਜ ਦਾ ਇਲਮਦਾਰ ਏ ਤੂੰ ਮੇਰੀ ਫੌਜ ਦਾ ਪਹਿਰੇਦਾਰ ਏ ਕਾਜ਼ੀ ਅੱਬਾਸ ਨੇ ਹੱਥ ਬੰਨ ਲਏ ਤੇ ਰੋ ਕੇ ਅਰਜ਼ ਕੀਤੀ ਆਕਾ ਜ਼ਰਾ ਕਰਬਲਾ ਵੱਲ ਨਜ਼ਰ ਮਾਰੋ ਨਾ ਹੁਣ ਕਿਹੜੀ ਫੌਜ ਰਹਿ ਗਈ ਹੈ ਆਕਾ ਕਿਹੜੀ ਫੌਜ ਦਾ ਲਮਦਾਰਾ ਹੁਣ ਤੇ ਫੌਜ ਮੁੱਕ ਗਈ ਹੈ ਹਜ਼ੂਰ ਮੈਨੂੰ ਇਜਾਜ਼ਤ ਦੇ ਦਿਓ ਸੈਯਦਾ ਸਕੀਨਾ ਫਰਮਾਉਂਦੀਆਂ ਨੇ ਬਾਬਾ ਮੇਰੇ ਚਾਚੂ ਨੂੰ ਇਜਾਜ਼ਤ ਦੇ ਦਿਓ ਸਾਡੇ ਵਾਸਤੇ ਪਾਣੀ ਲੈ ਕੇ ਆ ਜਾਣ ਓ ਯਾਰੋ ਤੁਸੀਂ ਵੀ ਧੀਆਂ ਵਾਲੇ ਹੋ ਜਦੋਂ ਕਾਰ ਜਾਂਦੇ ਹੋ ਬੱਚੀਆਂ ਰੋ ਕੇ ਕਹਿੰਦੀਆਂ ਨੇ ਬਾਬਾ ਮੈਂ ਚੀਜ਼ ਲੈਣੀ ਹੈ ਬਾਪਾਂ ਦੇ ਪੁੱਤਰ ਮੈਂ ਆਪਣੀ ਜਾਨ ਵਾਰ ਦਾ ਮੈਂ ਆਪਣੀ ਬੱਚੀ ਦੀਆਂ ਖਾਹਿਸ਼ਾਂ ਪੂਰੀਆਂ ਕਰਦਾ ਓਏ ਲੋਕੋ ਫਿਰ ਬੱਚੀ ਵੀ ਉਹ ਬੱਚੀ ਹੋਵੇ ਜਿਹਦਾ ਨਾਂ ਸਕੀਨਾ ਏ ਫਿਰ ਬਾਪ ਵੀ ਹੁਸੈਨ ਵਰਗਾ ਹੀ ਹੋਵੇ ਸਬਰ ਦੀ ਤਫਾ ਮੁੱਕ ਗਈ ਹਜ਼ਰਾਂ ਤੇ ਜੀ ਮਕਾਨ ਮੈਂ ਕਿਹੜਾ ਦਰਦ ਪੇਸ਼ ਕਰਾਂ ਕਿੰਨਾ ਕੁਛ ਸਬਰ ਹੋਵੇਗਾ ਹਜ਼ਰਾਂ ਮੀਆਂ ਸਾਹਿਬ ਫਰਮਾਉਂਦੇ ਤੀਆਂ ਲਈ ਤੀਆਂ ਲਈ ਪਰਦੇਸ ਵੇ ਬਾਬੁਲ ਤੇ ਪੁੱਤਰਾਂ ਲਈ ਜਗੀਰਾਂ ਤੀਆਂ ਲਈ ਪਰਦੇਸ ਵੇ ਬਾਬੁਲ ਤੇ ਪੁੱਤਰਾਂ ਲਈ ਜਗੀਰਾਂ ਚੁੱਪ ਰਹਿਣਾ ਖੁਜਣਾ ਕਹਿਣਾ ਤੇ ਤੀਆਂ ਦੀਆਂ ਤਕਦੀਰਾਂ ਹਜ਼ਰਾਤ ਮੇਰੇ ਇਮਾਮ ਠਾਈ ਮਾਰ ਕਰੋ ਬੇ ਗਾਜ਼ੀ ਅੱਬਾਸ ਕਹਿੰਦੇ ਨੇ ਆਕਾ ਇਜਾਜ਼ਤ ਦੇ ਦਿਓ ਜਦੋਂ ਨਿੱਕੀ ਜੀ ਸਕੀਨਾ ਦੇ ਹੱਥ ਵੇਖੇ ਮੇਰੇ ਆਕਾ ਇਮਾਮ ਫਰਮਾਉਂਦੇ ਨੇ ਅੱਬਾਸ ਮੈਂ ਕਦੀ ਇਜਾਜ਼ਤ ਨਾ ਦਿੰਦਾ ਪਰ ਧੀਆਂ ਦੇ ਮੇਣੇ ਸੁਣੇ ਨਹੀਂ ਜਾਂਦੇ ਮੈਨੂੰ ਮੇਰੀ ਸਕੀਨਾ ਦਾ ਯਾਦ ਆਵੇ ਮੇਰੀ ਸਕੀਨਾ ਦੇ ਹੱਥ ਨੇ ਰਵਾ ਦਿੱਤਾ ਅੱਬਾਸ ਜਾ ਤਿਆਰੀ ਕਰ ਲੈ
ਮੈਂ ਇਜਾਜ਼ਤ ਦੇਣਾ ਵਾ ਕਾਜ਼ੀ ਅਬਾਸ ਤੇ ਮੇਰੇ ਇਮਾਮ ਦੇ ਕਦਮ ਛੂਮੇ। ਕਾਜ਼ੀ ਅਬਾਸ ਤਿਆਰ ਹੋਣਾ ਸ਼ੁਰੂ ਹੋ ਗਏ। ਓਏ ਲੋਕੋ ਜਦੋਂ ਮਾਵਾਂ ਦੇ ਪੁੱਤਰ ਬਾਹਰ ਜਾਂਦੇ ਨੇ ਮਾਵਾਂ ਆਪਣੇ ਬੱਚਿਆਂ ਨੂੰ ਤਿਆਰ ਕਰਦੀਆਂ ਨੇ, ਆਂਦੀਆਂ ਸ਼ਾਲਾ ਖੈਰੀ ਜਾਵੇ ਸ਼ਾਲਾ ਖੈਰੀ ਆਵੇ, ਮੇਰਿਆ ਬੱਚਿਆ ਤੈਨੂੰ ਤੱਤੀ ਮਾਣ ਲੱਗੇ ਮੈਂ ਬੱਚਿਆ ਸ਼ਾਲਾ ਤੈਨੂੰ ਕੋਈ ਕੁਝ ਨਾ ਆਖੇ। ਪਰ ਯਾਰੋ ਜਿਸ ਮਾਂ ਨੂੰ ਪਤਾ ਹੋਵੇ ਜਿਸ ਵੀਰ ਨੂੰ ਪਤਾ ਹੋਵੇ ਮੇਰੇ ਵੀਰ ਨੇ ਜਾਣਾ ਹੁਣ ਵਾਪਸ ਨਹੀਂ ਆਉਣਾ, ਉਸ ਵੀਰ ਦਾ ਦਰਦ ਕੀ ਬਿਆਨ ਕਰਾਂ ਉਸ ਭੈਣ ਦਾ ਦਰਦ ਕੀ ਬਿਆਨ ਕਰਾਂ। ਹਜ਼ਰਾਤ ਮੇਰੇ ਗਾਜ਼ੀ ਅਬਾਸ ਤਿਆਰ ਹੋਏ ਨੇ, ਹੱਥ ਵਿੱਚ ਤਲਵਾਰ ਲੈ ਲਈ ਦੂਜੇ ਹੱਥ ਵਿੱਚ ਅਲਮ ਫੜ ਲਿਆ, ਸੈਯਦਾ ਸਕੀਨਾ ਮਟਕਾ ਲੈ ਕੇ ਆ ਗਈਆਂ। ਚਾਚੂ ਐ ਮੁਸ਼ਕੀਜ਼ਾ ਲੈ ਲੋ ਸਾਡੇ ਵਾਸਤੇ ਪਾਣੀ ਲੈ ਕੇ ਆਇਆ ਜੇ। ਮੇਰੇ ਇਮਾਮ ਨੇ ਮੁਸ਼ਕੀਜ਼ਾ ਲਿਆ ਕੰਧੇ ਦੇ ਲਟਕਾ ਲਿਆ, ਸੈਯਦਾ ਸਕੀਨਾ ਨੂੰ ਸੀਨੇ ਲਾਇਆ, ਸੀਨੇ ਲਾ ਕੇ ਫਰਮਾਉਂਦੇ ਸਕੀਨਾ ਤੇਰਾ ਚਾਚੂ ਵਾਦਾ ਕਰਦਾ ਵੇ ਮੈਂ ਤੇਰੇ ਲਈ ਪਾਣੀ ਲੈ ਕੇ ਆਵਾਂਗਾ, ਜੇ ਪਾਣੀ ਨਾ ਲੈ ਕੇ ਆਇਆ ਫਿਰ ਤੇਰਾ ਚਾਚੂ ਵੀ ਹਾਲੀ ਨਹੀਂ ਆਵੇਗਾ ਫਿਰ ਮੈਂ ਵੀ ਨਹੀਂ ਆਵਾਂਗਾ। ਫਿਰ ਦੇ ਦਿਲ ਰੱਖਣ ਵਾਲਿਓ ਹਜ਼ਰਾਤ ਗਾਜ਼ੀ ਅਬਾਸ ਮੇਰੇ ਇਮਾਮ ਤਿਆਰ ਹੋ ਗਏ। ਮੇਰੇ ਇਮਾਮ ਘੋੜੇ ਤੇ ਬੈਠੇ ਨੇ, ਇਜਾਜ਼ਤ ਲਈ ਘੋੜੇ ਤੇ ਬੈਠੇ। ਹਜ਼ਰਾਤ ਘੋੜੇ ਨੂੰ ਕਹਿੰਦੇ ਨੇ ਚੱਲ, ਘੋੜਾ ਥੋੜਾ ਜਿਹਾ ਚੱਲਿਓ। ਮੇਰੇ ਆਕਾ ਇਮਾਮ ਹੁਸੈਨ ਦੀ ਆਵਾਜ਼ ਆ ਗਈ, ਅਬਾਸ ਰੁਕ ਜਾ, ਅਬਾਸ ਰੁਕ ਜਾ। ਸੈਯਦਨਾ ਅਬਾਸ ਦੀ ਸਵਾਰੀ ਰੁਕ ਗਈ। ਜੀ ਮੇਰੇ ਇਮਾਮ, ਆਖਿਆ ਮੈਂ ਤੇਰਾ ਚਿਹਰਾ ਵੇਖਣਾ ਸੀ, ਜਾ ਜਾ ਚਲਾ ਜਾ। ਹਜ਼ਰਾਤ ਮੇਰੇ ਇਮਾਮ ਨੇ ਕੋ ਸਵਾਰੀ ਨੂੰ ਹੁਕਮ ਦਿੱਤਾ, ਸਵਾਰੀ ਥੋੜੀ ਜਿਹੀ ਛੱਲੀ। ਮੇਰੇ ਆਕਾ ਇਮਾਮ ਹੁਸੈਨ ਨੇ ਅਬਾਸ ਰੁਕ ਜਾ, ਕਾਜ਼ੀ ਅਬਾਸ ਨੇ ਪਿੱਛੇ ਆਖਿਆ ਜੀ ਹਜ਼ੂਰ, ਆਖਿਆ ਮੈਂ ਤੇਰਾ ਚਿਹਰਾ ਵੇਖਣਾ ਸੀ, ਜਾ ਅਬਾਸ ਅੱਲਾ ਤੇਰੀ ਖੈਰ ਕਰੇ ਥੋੜਾ ਜਿਹਾ ਚੱਲੇ। ਹਜ਼ਰਾਤ ਦੀ ਵਕਾਰ ਜਦੋਂ ਥੋੜਾ ਜਿਹਾ ਚੱਲੇ ਮੇਰੇ ਇਮਾਮ ਦੀ ਫੇਰ ਆਵਾਜ਼ ਆ ਗਈ, ਅਬਾਸ ਰੁਕ ਜਾ। ਗਾਜ਼ੀ ਅਬਾਸ ਨੇ ਫਿਰ ਪਿੱਛੇ ਵੇਖਿਆ, ਜੀ ਮੇਰੇ ਇਮਾਮ। ਮੇਰੇ ਆਕਾ ਇਮਾਮੇ ਹੁਸੈਨ ਫਰਮਾਉਂਦੇ ਨੇ ਅਬਾਸ ਮੈਂ ਤੇਰੇ ਚਿਹਰੇ ਦੀ ਜ਼ਿਆਰਤ ਪਿਆ ਕਰਨਾ। ਗਾਜ਼ੀ ਅਬਾਸ ਥੱਲੇ ਆ ਗਏ, ਆਕਾ ਇਮਾਮੇ ਹੁਸੈਨ ਦੇ ਕਦਮਾਂ 'ਚ ਡਿੱਗ ਪਏ। ਆਂਦੇ ਨੇ ਸੋਹਣਿਆ ਭੇਜਣ ਤੇ ਦਿਲ ਨਹੀਂ ਜੇ ਕਰਦਾ, ਮੇਰੇ ਇਮਾਮ ਸੀਨੇ ਲਾਇਆ, ਸੀਨੇ ਲਾ ਕੇ ਫਰਮਾਉਂਦੇ ਨੇ ਅਬਾਸ ਮੈਨੂੰ ਇੱਕ ਵਾਰੀ ਵੀਰ ਕਹਿ ਕੇ ਬੁਲਾ ਦੇ, ਜਿੱਦਣ ਦਾ ਮੇਰਾ ਹੱਸਣ ਵੀਰ ਗਿਆ ਵੇ ਮੈਨੂੰ ਕਿਸੇ ਨੇ ਵੀਰ ਨਹੀਂ ਆਖਿਆ, ਅਬਾਸ ਮੈਨੂੰ ਵੀਰ ਕਹਿ ਕੇ ਬੁਲਾ ਦੇ। ਗਾਜ਼ੀ ਅਬਾਸ ਰੋ ਕੇ ਕਹਿੰਦੇ ਨੇ ਆਕਾ ਮੇਰੀ ਮਾਂ ਕਹਿੰਦੀ ਸੀ ਉਹ ਮੇਰਿਆ ਬੱਚਿਆਂ ਜਾਣ ਜਾਂਦੀ ਹੈ ਤੇ ਚਲੀ ਜਾਵੇ, ਪਰ ਹੁਸੈਨ ਨੂੰ ਆਪਣਾ ਪੀਰ ਮੰਨਣਾ ਹੀ ਕਦੀ ਵੀਰ ਨਾ ਆਖੀ, ਦੁਨੀਆਂ ਤੇ ਵੀ ਮੁਰੀਦ ਬਣ ਕੇ ਰਹਿਣਾ ਹੀ, ਕਿਆਮਤ ਵਿੱਚ ਵੀ ਮੁਰੀਦਾਂ ਵਿੱਚ ਉੱਠਣਾ ਹੀ। ਹਜ਼ਰਾਤ ਮੇਰੇ ਇਮਾਮ ਨੇ ਇਜਾਜ਼ਤ ਦਿੱਤੀ, ਗਾਜ਼ੀ ਅਬਾਸ ਘੋੜੇ ਤੇ ਸਵਾਰ ਹੋਏ। ਹਜ਼ਰਾਤ ਅਲੀ ਦਾ ਪੁੱਤਰ
ਅਲੀ ਦਾ ਖੂਨ ਏ, ਇੱਕ ਹੱਥ ਵਿੱਚ ਅਲਮ, ਇੱਕ ਹੱਥ ਵਿੱਚ ਤਲਵਾਰ। ਗਾਜ਼ੀ ਅਬਾਸ ਸਵਾਰੀ ਨੂੰ ਅਜ਼ਰਾਤ ਲਗਾਮਾਂ ਖਿੱਚੀਆਂ, ਸਵਾਰੀ ਨੇ ਦੌੜਨਾ ਸ਼ੁਰੂ ਕੀਤਾ। ਹੋਏ ਲੋਕੋ, ਅਲੀ ਦਾ ਪੁੱਤਰ ਮੈਦਾਨ 'ਚ ਉਤਰਿਆ, ਇੱਧਰ ਲਈ ਨਾ ਗਏ, ਜੱਠਿਆਂ ਦੇ ਜੱਠੇ ਇਕੱਠੇ ਹੋ ਗਏ, ਘੇਰਾ ਪਾ ਲਿਆ। ਮੇਰੇ ਇਮਾਮ ਤਲਵਾਰ ਨਾਲ ਜੁੱਪੇ ਕੱਟਦੇ ਨੇ ਜਿਵੇਂ ਕੋਈ ਫਸਲ ਕੱਟੀ ਜਾਂਦੀ ਹੈ। ਅਲੀ ਦਾ ਪੁੱਤਰ ਇੰਜ ਵਾਰ ਕਰਦਾ ਜਿਵੇਂ ਗਾਜਰ ਮੂਲੀ ਕੋਈ ਕੱਟਦਾ ਹੋਵੇ। ਅਲੀ ਦੇ ਪੁੱਤਰ ਨੇ ਸਫਾ ਵਿਛਾ ਦਿੱਤੀਆਂ, ਇੱਕ ਇੱਕ ਨੂੰ ਵਸਲੇ ਜਹੰਮ ਕੀਤਾ। ਅਜ਼ਰਾਤ ਮਸ਼ਕੀ ਜ਼ਾਲਿਆ ਤੇ ਨਹਿਰੇ ਫਰਾਤ ਆ ਗਏ। ਲੋਕੋ, ਜਦੋਂ ਨਹਿਰੇ ਫਰਾਤ ਆਏ, ਮੇਰੇ ਇਮਾਮ ਨੇ ਮਸ਼ਕੀ ਦਾ ਭਰਿਆ, ਮਸ਼ਕੀ ਦਾ ਭਰ ਕੇ ਮੇਰੇ ਇਮਾਮ ਨੇ ਚੁੱਲੂ ਭਰਿਆ, ਪਾਣੀ ਪੀਣ ਲੱਗੇ। ਲੋਕੋ, ਜਦੋਂ ਪਾਣੀ ਪੀਣ ਲੱਗੇ, ਖਿਆਲ ਆਇਆ, ਹੋਏ ਅੱਬਾਸ, ਸਕੀਨਾ ਨੇ ਪਾਣੀ ਨਹੀਂ ਪੀਤਾ, ਅਲੀ ਅਸਗਰ ਨੇ ਪਾਣੀ ਨਹੀਂ ਪੀਤਾ, ਆਕਾ ਹੁਸੈਨ ਨੇ ਪਾਣੀ ਨਹੀਂ ਪੀਤਾ, ਤੂੰ ਕਿਵੇਂ ਪੀਣ ਲੱਗਾ? ਇੰਜ ਕਰਕੇ ਪਾਣੀ ਰੋੜ ਦਿੱਤਾ। ਸਵਾਰੀ ਨੂੰ ਕਹਿੰਦੇ ਨੇ, ਸਵਾਰੀਏ ਪਾਣੀ ਪੀ ਲੈ। ਸਵਾਰੀ ਨੇ ਇੰਜ ਕਰਕੇ ਆਸਮਾਨ ਵੱਲ ਵੇਖਿਆ ਤੇ ਆਸਮਾਨ ਵੱਲ ਵੇਖ ਕੇ ਕਹਿੰਦੀ ਹੈ, ਐ ਛੁਰੀ ਨੂੰ ਤਾਕਤ ਦੇਣ ਵਾਲੇ ਅੱਲਾ, ਪੱਥਰਾਂ ਦੀਆਂ ਬੋਲੀਆਂ ਬੁਲਾਉਣ ਵਾਲੇ ਅੱਲਾ, ਅੱਜ ਮੈਨੂੰ ਵੀ ਬੋਲਣ ਦੀ ਤਾਕਤ ਦੇ ਦੇ। ਅੱਲਾ ਤਾਕਤ ਦਿੱਤੀ, ਸਵਾਰੀ ਬੋਲ ਕੇ ਆਉਂਦੀ ਹੈ, ਮੇਰੇ ਅੱਬਾਸ, ਮੈਂ ਵਫਾਦਾਰ ਹਾਂ, ਜੇ ਤੁਸੀਂ ਪਾਣੀ ਨਹੀਂ ਪੀਤਾ, ਸਕੀਨਾ ਨਹੀਂ ਪੀਤਾ, ਮੇਰੇ ਆਕਾ ਇਮਾਮੇ ਹੁਸੈਨ ਨਹੀਂ ਪੀਤਾ, ਮੈਂ ਕਿਵੇਂ ਪੀ ਲਾਂ? ਹਜ਼ਰਾਤ, ਮੇਰੇ ਆਕਾ ਇਬਾਸ ਇੰਜ ਮਸ਼ਕੀ ਦਾ ਕੰਧੇ ਤੇ ਲਟਕਾਇਆ, ਮੇਰੇ ਆਕਾ ਇਬਾਸ ਇੰਜ ਸਵਾਰੀ ਤੇ ਬੈਠ ਗਏ। ਹਜ਼ਰਾਤ ਹੱਥ ਵਿੱਚ ਤਲਵਾਰ ਲੈ ਲਈ, ਸੈਯਦਾ ਸਕੀਨਾ ਖੈਮੇ ਦੇ ਬਾਹਰ ਖਲੋ ਕੇ ਅੰਦਰ ਆਵਾਜ਼ ਪਈਆਂ ਦਿੰਦੀਆਂ ਨੇ, ਹੋਏ ਬੱਚਿਓ, ਮੇਰੇ ਚਾਚੂ ਪਾਣੀ ਲੈ ਕੇ ਆ ਰਹੇ ਜੇ, ਰੋਣਾ ਬੰਦ ਕਰ ਦੋ। ਅਲੀ ਅਸਗਰ ਰੋਣਾ ਬੰਦ ਕਰ ਦੇ, ਮੇਰੇ ਚਾਚੂ ਆ ਰਹੇ ਜੇ, ਇੱਧਰ ਪਾਸ ਵਾਜਾਂ ਪੇ ਮਾਰ ਦੇ ਦੇ। ਸਕੀਨਾ, ਤੇਰਾ ਚਾਚੂ ਪਾਣੀ ਲੈ ਕੇ ਆ ਰਿਹਾ ਈ। ਹਜ਼ਰਾਤ, ਇੱਧਰੋਂ ਇੱਕ ਲਾਈਨ ਦੀ ਆਵਾਜ਼ ਆਈ, ਆਂਦਾ ਹੋਏ ਜਲਦੀ ਕਰੋ, ਇਹਦੇ ਤੇ ਵਾਰ ਕਰੋ, ਅਗਰ ਇਹ ਪਾਣੀ ਲੈ ਗਿਆ ਅਸੀਂ ਨਹੀਂ ਬਚਣਾ। ਹਜ਼ਰਾਤ ਸਾਰੇ ਲਾਈਨ ਇਕੱਠੇ ਹੋ ਗਏ, ਮੇਰੇ ਆਗਾ ਅਸੀਂ ਅੱਬਾਸ ਨੂੰ ਘੇਰਾ ਪਾ ਲਿਆ। ਹਜ਼ਰਾਤ, ਇੱਕ ਲਾਈਨ ਤਲਵਾਰ ਮਾਰੀ, ਮੇਰੇ ਇਮਾਮ ਦਾ ਬਾਜ਼ੂ ਖਲਮ ਹੋ ਗਿਆ, ਮੇਰੇ ਇਮਾਮ ਦੇ ਬਾਜ਼ੂ ਜਦੋਂ ਖਲਮ ਹੋਇਆ, ਹਜ਼ਰਾਤ ਉੱਧਰ ਇੱਕ ਲਾਈਨ ਆਇਆ, ਉਹਨੇ ਤਲਵਾਰ ਦਾ ਵਾਰ ਕੀਤਾ, ਮੇਰੇ ਇਮਾਮ ਦਾ ਦੂਜਾ ਬਾਜ਼ੂ ਖਲਮ ਹੋ ਗਿਆ। ਮੇਰੇ ਇਮਾਮ ਨੇ ਮਸ਼ਕੀ ਦਾ ਆਪਣੇ ਮੁਬਾਰਕ ਦੰਦਾਂ ਵਿੱਚ ਲੈ ਲਿਆ, ਤਲਵਾਰ ਡਿੱਗ ਪਈ, ਅਲਮ ਡਿੱਗ ਪਿਆ। ਉੱਧਰ ਸਕੀਨਾ ਰੋ ਕੇ ਆਉਂਦੀ ਹੈ, ਅਸਗਰ, ਜਿੰਨਾ ਰੋਣਾ ਹੀ ਰੋ ਲੈ, ਹੁਣ ਮੇਰੇ ਚਾਚੂ ਨੇ ਨਹੀਂ ਆਉਣਾ, ਹੁਣ ਮੇਰੇ ਚਾਚੂ ਨੇ ਨਹੀਂ ਆਉਣਾ। ਇੱਧਰ ਅੱਬਾਸ ਸਵਾਰੀ ਨੂੰ ਕਹਿੰਦੇ ਨੇ, ਸਵਾਰੀਏ ਜਲਦੀ ਦੌੜ, ਜਲਦੀ ਦੌੜ, ਮੈਂ ਸੈਯਦਾ ਸਕੀਨਾ ਨਾਲ ਵਾਅਦਾ ਕੀਤਾ,
ਮੈਂ ਪਾਣੀ ਲੈ ਕੇ ਜਾਣਾ। ਹਜ਼ਰਾਤ ਉਧਰ ਮੇਰੇ ਆਕਾ ਇਮਾਮ ਹੁਸੈਨ ਫਿਰ ਰੋਂਦੇ ਨੇ, ਇਧਰ ਮੇਰੇ ਇਮਾਮ ਦੇ ਬਾਜ਼ੂ ਖਲਵੋ ਗਏ। ਹਜ਼ਰਾਤ ਇੱਕ ਲਈ ਨਾ ਆਇਆ, ਉਹਨੇ ਆ ਕੇ ਤੀਰ ਮਾਰਿਆ, ਸਿੱਧਾ ਤੀਰ ਮਸ਼ਕੀ ਦੇ ਵਿੱਚ ਵੱਜ ਗਏ, ਮੇਰੇ ਇਮਾਮ ਦੇ ਸੀਨੇ ਵਿੱਚ ਲੱਗਾ, ਪਾਣੀ ਰੁੜ ਗਿਆ, ਖੂਨ ਨਿਕਲਣਾ ਸ਼ੁਰੂ ਹੋ ਗਿਆ। ਆਕਾ ਇਮਾਮ ਹੁਸੈਨ ਨੇ ਕਮਰ ਤੇ ਹੱਥ ਰੱਖ ਲਿਆ, ਸੈਯਦਾ ਸਕੀਨਾ ਜ਼ਮੀਨ ਤੇ ਡਿੱਗ ਪਈਆਂ। ਇਧਰੋਂ ਅੱਬਾਸ ਕਹਿੰਦੇ ਨੇ, ਸਵਾਰੀ ਹੈ ਹੁਣ ਨਾ ਜਾਵੀ, ਨੀ ਸਕੀਨਾ ਮੈਨੂੰ ਮਾਫ ਕਰ ਦਈ, ਤੇਰਾ ਚਾਚੂ ਵਾਦਾ ਵਫਾ ਨਹੀਂ ਕਰ ਸਕਿਆ। ਹਜ਼ਰਾਤ ਲਈਨਾਂ ਨੇ ਤੀਰਾਂ ਦੀ ਬਾਰਿਸ਼ ਕਰ ਦਿੱਤੀ। ਹਜ਼ਰਾਤ 360 ਮੇਰੇ ਇਮਾਮ ਦੇ ਸੀਨੇ ਤੇ ਤੀਰ ਲੱਗੇ। ਹਜ਼ਰਾਤ ਜਦੋਂ ਤੀਰ 360 ਲੱਗੇ, ਮੇਰੇ ਇਮਾਮ ਸਵਾਰੀ ਤੋਂ ਥੱਲੇ ਆਉਣ ਲੱਗੇ, ਆਵਾਜ਼ ਮਾਰ ਕੇ ਕਹਿੰਦੇ ਨੇ, ਐ ਮੇਰੇ ਵੀਰ ਹੁਸੈਨ, ਜ਼ਰਾ ਜਲਦੀ ਆਇਆ ਜੇ, ਆਪਣੇ ਵੀਰ ਨੂੰ ਚੁੱਕ ਲਿਆ ਜੇ। ਇੱਧਰ ਮੇਰੇ ਆਕਾ ਇਮਾਮ ਹੁਸੈਨ ਕਮਰ 'ਤੇ ਹੱਥ ਰੱਖਿਆ, ਮੇਰੇ ਇਮਾਮ ਹੁਸੈਨ ਦੀਆਂ ਦੌੜਾਂ ਲੱਗ ਗਈਆਂ। ਲੋਕੋ ਕੀ ਮੰਜ਼ਰ ਹੋਵੇਗਾ ਜਦੋਂ ਵੀਰ ਵੀਰ ਦਾ ਲਾਸ਼ਾ ਚੁੱਕਦਾ ਹੋਵੇਗਾ, ਉਹ ਕੀ ਮੰਜ਼ਰ ਹੋਵੇਗਾ। ਅੱਲਾ ਦੀ ਕਸਮੇ ਮੈਂ ਕਿਹੜਾ ਦਰਦ ਬਿਆਨ ਕਰਾਂ, ਮੇਰੇ ਆਕਾ ਇਮਾਮ ਹੁਸੈਨ ਦੌੜ ਕੇ ਆਏ। ਹਜ਼ਰਾਤ ਮੇਰੇ ਇਮਾਮ ਹੁਸੈਨ ਨੇ ਗਾਜ਼ੀ ਅੱਬਾਸ ਨੂੰ ਆਪਣੇ ਕਲਾਵੇ ਵਿੱਚ ਲਿਆ, ਗਾਜ਼ੀ ਅੱਬਾਸ ਦੀਆਂ ਅੱਖਾਂ ਦੇ ਤੀਰ ਲੱਗੇ ਨੇ। ਅੱਬਾਸ ਰੋ ਕੇ ਆਉਂਦੇ ਨੇ, ਆਕਾ ਮੇਰੀਆਂ ਅੱਖਾਂ ਸਾਫ ਕਰਿਓ, ਮੈਂ ਜਾਂਦੀ ਵਾਰੀ ਤੁਹਾਡਾ ਦੀਦਾਰ ਕਰ ਲਾਂ, ਮੈਂ ਜਾਂਦੀ ਵਾਰੀ ਤੁਹਾਡਾ ਦੀਦਾਰ ਕਰ ਲਾਂ। ਹਜ਼ਰਾਤ ਮੇਰੇ ਇਮਾਮ ਹੁਸੈਨ ਅੱਖਾਂ ਸਾਫ ਕੀਤੀਆਂ, ਗਾਜ਼ੀ ਅੱਬਾਸ ਨੇ ਅੱਜ ਕਰਕੇ ਮੇਰੇ ਇਮਾਮ ਦੀ ਜ਼ਿਆਰਤ ਕੀਤੀ, ਤੇ ਇੱਕ ਹਿਚਕੀ ਲਈ ਰੂਹ ਪਰਵਾਜ਼ ਕਰ ਗਈ। ਮੀਆਂ ਸਾਹਿਬ ਫਰਮਾਉਂਦੇ ਨੇ, ਪਾਈ ਪਾਈਆਂ ਦੇ ਵਈ ਦਰਦੀ ਹੋਂਦੇ, ਤੇ ਪਾਈ ਪਾਈਆਂ ਦੀਆਂ ਬਾਵਾਂ, ਬਾਪ ਸਿਰਾਂ ਦੇ ਤਾਜ ਮੁਹੰਮਦ, ਤੇ ਮਾਵਾਂ ਠੰਡੀਆਂ ਛਾਵਾਂ। ਤੇ ਮੀਆਂ ਸਾਹਿਬ ਫਰਮਾਉਂਦੇ, ਲੈ ਓ ਯਾਰ ਇਹ ਹਵਾਲੇ ਰੱਬ ਦੇ, ਇੱਥੇ ਮਿਲਣ ਚਾਰ ਦਿਨਾਂ ਦੇ, ਤੇ ਉਸ ਦਿਨ ਈਦ ਮੁਬਾਰਕ ਹੋ ਸੀ, ਤੇ ਜਿਸ ਦਿਨ ਫੇਰ